आओ पंजाब भारत पूरे विश्व की शांति ते खुशहाली ले मिल के इबादत ते प्रार्थना करिए। शुक्र शुक्र सब भाई भैन जैन सिंह परमेश्वर सारे बड़ी आशी दे सुप्रभु का वचन असी सुनांगे थोड़े समय ले। सो पिछले हफ्ते भी परमेश्वर का वचन सुनिया आप चिंता नहीं करनी की करना चिंता नहीं करनी की करना चिंता नहीं करनी प्रार्थना करनी है। अक्सर इंसान चिंता करता परेशानियां मुश्किल मुसीबत जो आदियाँ तो चिंता के डुब जाता पर प्रभु का वचन सानू दसदा भी चिंता ना करो बल्कि प्रार्थना करो। सो अज असी परमेश्वर के वचन के सुनना बे प्रार्थना करनी है तो वड्डी निश्चा दे नाल करनी है प्रार्थना करनी है प्रार्थना करो वड्डी निश्चा दे नाल प्रार्थना करो वड्डी निश्चा दे नाल। सो यकूब की पत्री दे विच्चों असी एक दो आयतां पढ़ांगे यकूब की पत्री एक अध्याय उहदी पंज आयत पढ़ांगे असी। यकूब प्रभु यीशु मसीह का चेला इस तरह लिख रहा है एक दी पंज पर जे तुहाडे विच्चों किसे नू बुद्ध दा घाटा होवे तां ओह परमेश्वर कोलों मंगे। बस इत्थे रब दा प्रेमी आखदा जे किसे नू बुद्ध दा घाटा होवे ते परमेश्वर कोलों मंगे। इत्थे उन्हें बुद्ध दी गल कीती आ प्रार्थना किसे किस्म दी भी हो सकदी आ पुत्रात्मा दे मसे दी गल जां चंगियाई दी गल जो कोई भी मसला अपना हो हल हो सकता जे दित्ता आपां सुणिया सी बई किसे गल दी चिंता ना करो बल्कि हर गल लई तुहाडियां अरदासां बेनतियां परमेश्वर अगे धन्नवाद सने कीतियां जाण। इत्थे उहने बुद्ध दी गल कीती आ पर आपां सारियां गल्लां दी गल कर सकदे आ सारियां गल्लां दी बे प्रेयर करनी आ जे कोई भी मसला साडा शरीर दी गल आ बच्चियां दी गल आ बुद्ध दा घाटा आ पवित्र आत्मा दी गल आ जां कोई भी गल आ। इत्थे उह लिखदा वी जे किसे नूं घाटा होवे तंदुरुस्ती दा घाटा हो सकदा मसा दा शांति का घाटा आनंद का कुछ भी हो सकती गल लिखदा जे किसी नूं घाटा होवे ते परमेश्वर कोलों मंगे परमेश्वर कोलों अगे पढ़ो। हाँ जी जेड़ा सबना नूं खुले दिल नाल बिना उलांभे दे दे दिंदा है। हाँ असी सुनिया जेड़ा सबना नूं खुले दिल दे नाल ते बिना उलांभे दे दे दिंदा है। इत्थे यकूब परमेश्वर दे दास ने परमेश्वर दा सुभाव प्रगट कीता उहदा सुभाव प्रगट कीता आ बे परमेश्वर कोलों मंगे जिहड़ा सभनां नूं बे जिहड़े मंगदे आ सारियां नूं दिंदा उह अद्धियां नूं नहीं थोड़ियां नूं नहीं सारियां नूं जिहड़ा सभनां नूं ते दिंदा भी खुले दिल दे नाल जिहड़ा सभनां नूं खुले दिल दे नाल दिंदा ते बिना उलांभे दे दिंदा आ। हालेलुया हालेलुया सभनां नूं खुले दिल दे नाल बिना उलांभे दे दिंदा उह सारियां नूं दिंदा आ। अगे पढ़ दिओ। हाँ जी तां उहनूं दित्ती जावेगी पर उहनूं दित्ता जाऊगा जो कुछ मंगूगा उह प्रभु ने कहा मंगो तुहानू दिता जाऊगा हरेक मंगण वाला पा लैंदा आ हरेक मंगण वाला पा लैंदा आ। हाँ जी पर निश्चा नाल मंगे। हाँ इत्थे हुण उहने भी इह गल कही बे मंगे पर निश्चा दे नाल मंगे विश्वास दे नाल प्रार्थना करे
ਬਈ ਜਿਹੜੀਆਂ ਪ੍ਰਾਰਥਨਾ ਮੈਂ ਕਰਦਾ ਆ ਤੇ ਪ੍ਰਭੂ ਮੇਰੀਆਂ ਪ੍ਰਾਰਥਨਾ ਨੂੰ ਸੁਣ ਕੇ ਮੈਨੂੰ ਉੱਤਰ ਦਿੰਦਾ ਹੈ। ਨਿਸ਼ਚਾ ਨਾਲ ਮੰਗੇ ਅੱਗੇ ਅਤੇ ਕੁਝ ਭਰਮ ਨਾ ਕਰੇ, ਕੁਝ ਭਰਮ ਨਾ ਕਰੇ। ਭਰਮ ਜਿਹੜਾ ਸ਼ੈਤਾਨ ਵੱਲੋਂ ਆ ਤੇ ਜਿਹੜੀ ਨਿਸ਼ਚਾ ਆ ਉਹ ਪ੍ਰਭੂ ਵੱਲੋਂ ਆ। ਮੰਗੇ ਤਾਂ ਨਿਸ਼ਚਾ ਦੇ ਨਾਲ ਮੰਗੇ ਤਾਂ ਕੁਝ ਭਰਮ ਨਾ ਕਰੇ। ਬੇ ਪ੍ਰਾਰਥਨਾ ਕਰਨੀ ਆ ਤਾਂ ਨਿਸ਼ਚਾ ਦੇ ਨਾਲ ਕਰਨੀ ਆ ਤੇ ਭਰਮ ਨਹੀਂ ਕਰਨਾ, ਸ਼ੱਕ ਨਹੀਂ ਕਰਨਾ। ਅੱਗੇ ਪੜਾਂਗੇ। ਹਾਂਜੀ, ਕਿਉਂ ਜੋ ਭਰਮ ਕਰਨ ਵਾਲਾ ਸਮੁੰਦਰ ਦੀ ਛਲ ਵਰਗਾ ਹੈ। ਹਾਂਜੀ, ਜਿਹੜੀ ਪੌਣ ਨਾਲ ਟਕਰਾਈ ਅਤੇ ਉਡਾਈ ਜਾਂਦੀ ਹੈ। ਸਮੁੰਦਰ ਦੇ ਵਿੱਚ ਜਿੱਦਾਂ ਹਵਾ ਆਉਂਦੀ ਆ, ਤੂਫਾਨ ਜਿਹਾ ਆਉਂਦਾ, ਪਾਣੀ ਦੀ ਛਲ ਆਉਂਦੀ ਆ ਤੇ ਉਹ ਫੇਰ ਥੱਲੇ ਡਿੱਗ ਜਾਂਦੀ ਆ, ਛਲ ਦਾ ਨਹੀਂ ਪਤਾ ਵੀ ਕਿੱਧਰ ਗਈ। ਅੱਗੇ, ਹਾਂਜੀ, ਇਹੋ ਜਿਹਾ ਮਨੁੱਖ ਨਾ ਸਮਝੇ ਭਈ ਪ੍ਰਭੂ ਕੋਲੋਂ ਮੈਨੂੰ ਕੁਝ ਲੱਭੇਗਾ। ਹਾਂ, ਬਈ ਜੇ ਸ਼ੱਕ ਭਰਮ ਕਰਦੇ ਆ, ਉਹ ਕਹਿੰਦਾ ਇਹੋ ਜਿਹਾ ਮਨੁੱਖ ਨਾ ਸਮਝੇ ਬਈ ਮੈਨੂੰ ਪ੍ਰਭੂ ਦੇ ਕੋਲੋਂ ਕੁਛ ਲੱਭੇਗਾ। ਬਈ ਏਦਾਂ ਨਹੀਂ ਕੁਛ ਲੱਭਣਾ, ਨਿਸ਼ਚਾ ਦੇ ਨਾਲ ਬੈਠੋ, ਨਿਸ਼ਚਾ ਦੇ ਨਾਲ ਪ੍ਰਾਰਥਨਾ ਕਰੋ। ਨਿਸ਼ਚਾ ਦੇ ਨਾਲ ਜਦੋਂ ਪ੍ਰਾਰਥਨਾ ਕਰਾਂਗੇ ਤੇ ਆਪਾਂ ਪ੍ਰਭੂ ਦੇ ਕੋਲੋਂ ਆਸ਼ੀਸ਼ ਪਾ ਲਵਾਂਗੇ। ਸੋ ਹੁਣ ਅਸੀਂ ਮੱਤੀ ਦੀ ਅੰਜੀਲ ਦੇ ਵਿੱਚ ਅਸੀਂ ਦੇਖਾਂਗੇ, ਮੱਤੀ ਦੀ ਅੰਜੀਲ 15 ਅਧਿਆਏ ਕੱਢਾਂਗੇ ਅਸੀਂ। ਮੱਤੀ ਦੀ ਅੰਜੀਲ 15 ਅਧਿਆਏ ਉਹਦੀ 21 ਆਇਤ ਤੋਂ ਅਸੀਂ ਪੜ੍ਹਨਾ ਆ। ਇੱਥੇ ਇਸ ਇੱਕ ਔਰਤ ਬਾਰੇ ਪੜ੍ਹਨ ਲਈ ਅਸੀਂ ਜਾ ਰਹੇ ਹਾਂ ਜਿਹੜੇ ਇਸਰਾਇਲੀ ਨਹੀਂ ਸੀ, ਪ੍ਰਭੂ ਨੂੰ ਨਹੀਂ ਸੀ ਮੰਨਦੇ, ਪਰ ਉਸ ਔਰਤ ਨੇ ਪ੍ਰਭੂ ਦੀ ਸ਼ੋਭਾ ਸੁਣੀ ਸੀ, ਪ੍ਰਭੂ ਦੇ ਕੰਮਾਂ ਨੂੰ ਸੁਣਿਆ ਸੀ ਉਹਨੇ। ਲਓ ਜੀ 21 ਆਇਤ ਤੋਂ ਸੁਣਾ ਗਿਆ ਸੀ। ਯੇਸੂ ਉੱਥੋਂ ਚੱਲ ਕੇ ਸੂਰ ਅਤੇ ਸੈਦਾ ਦੇ ਇਲਾਕੇ ਵਿੱਚ ਗਿਆ। ਇਸਰਾਇਲ ਦੇਸ਼ ਵਿੱਚ ਬਾਰਡਰ ਦਾ ਏਰੀਆ ਸੂਰ ਦੇਸ਼ ਨਾਲ ਪੈਂਦਾ। ਇਸਰਾਇਲ ਦੇ ਬਾਰਡਰ ਦੇ ਏਰੀਏ ਤੇ ਪ੍ਰਭੂ ਯੇਸੂ ਮਸੀਹ ਗਏ ਪ੍ਰਚਾਰ ਕਰਨ ਲਈ। ਹਾਂਜੀ, ਪਰ ਵੇਖੋ ਇੱਕ ਕਨਾਨੀ ਤੀਵੀ ਉਹਨਾਂ ਹੱਦਾਂ ਵਿੱਚੋਂ ਨਿਕਲ ਕੇ ਹਾਕਾ ਮਾਰਦੀ ਬੋਲੀ। ਬਸ, ਵੇਖੋ ਇੱਕ ਕਨਾਨੀ ਤੀਵੀ, ਕਨਾਨੀ ਔਰਤ। ਇਸਰਾਇਲੀ ਲੋਕ ਮਿਸਰ ਤੋਂ ਆਏ ਕਨਾਨ ਦੀ ਧਰਤੀ ਤੇ, ਤੇ ਕਨਾਨ ਦੀ ਧਰਤੀ ਤੇ 7 ਕੌਮਾਂ ਰਹਿੰਦੀਆਂ ਸੀ, ਇੱਕ ਕਨਾਨੀ ਸੀ ਉੱਥੇ ਕੌਮ। ਤੇ ਉਹ ਜਦੋਂ ਇਸਰਾਇਲੀ ਮਿਸਰ ਤੋਂ ਆਏ ਆ ਤੇ ਇਸਰਾਇਲੀਆਂ ਨੇ ਉਹਨਾਂ ਕੌਮਾਂ ਨੂੰ ਕੱਢ ਦਿੱਤਾ। ਪਰਮੇਸ਼ਰ ਨੇ ਉਹਨਾਂ ਨੂੰ ਕਿਹਾ ਸੀ ਵੀ ਕੱਢ ਦਿਓ ਉਹਨਾਂ ਨੂੰ, ਪਰ ਕੁਛ ਕੁ ਲੋਕੀ ਉੱਥੇ ਰਹਿ ਗਏ ਸੀ, ਉਹ ਸਾਰੇ ਨਹੀਂ ਸੀ ਨਿਕਲੇ, ਕੁਛ ਕੁ ਲੋਕੀ ਉੱਥੇ ਰਹਿ ਗਏ ਸੀ। ਉਸ ਕਨਾਨੀ ਕੌਮ ਦੀ ਔਰਤ ਜਿਹੜੀ ਆ, ਕੁਛ ਲੋਕੀ ਰਹਿ ਗਏ ਸੀ ਜਿਨ੍ਹਾਂ ਦੇ ਵਿੱਚੋਂ ਕਨਾਨੀ ਔਰਤ ਸੀ, ਉਹ ਲੋਕ ਜਿਹੜੇ ਸੀਗੇ ਉਹ ਲੋਕ ਜਿਹੜੇ ਸੀ 7 ਕੌਮਾਂ ਦੇ ਉੱਥੇ ਰਹਿੰਦੇ ਸੀ ਕਨਾਨ ਦੀ ਧਰਤੀ ਤੇ ਜਿੱਥੇ ਇਸਰਾਇਲ ਦੇਸ਼ ਆ। ਉਹਨਾਂ ਲੋਕਾਂ ਦਾ ਜੀਵਨ ਕੀ ਸੀ? ਉਹਨਾਂ ਦਾ ਲੋਕਾਂ ਦਾ ਜੀਵਨ ਮੂਰਤਾਂ ਬਣਾ ਕੇ ਉਹਨਾਂ ਦੀ ਪੂਜਾ ਕਰਦੇ ਸੀ, ਬੁੱਤ ਪੂਜਕ ਸੀ, ਸੂਰਜ ਚੰਦਰਮਾ ਤਾਰਿਆਂ ਦੀ ਪੂਜਾ ਕਰਦੇ ਸੀ, ਪੂਰੀ ਬੁੱਤ ਪੂਜਾ ਕਰਦੇ ਸੀ, ਜਾਦੂਗਰੀ ਚੇਲੇ ਸਿਆਣੇ ਵਾਲਾ ਪੂਰਾ ਕੰਮ ਸੀ। ਪਰਮੇਸ਼ਰ ਨੂੰ ਜਾਣਦੇ ਨਹੀਂ ਸੀ, ਨਿਸ਼ਚਾ ਨਹੀਂ ਸੀ, ਉੱਥੇ ਵਿਸ਼ਵਾਸ ਨਹੀਂ ਸੀ ਤੇ ਹਰ ਤਰ੍ਹਾਂ ਦੀ ਬੁਰਾਈ ਉੱਥੇ ਹੁੰਦੀ ਸੀ ਉਹਨਾਂ ਕੌਮਾਂ 'ਚ। ਤੇ ਪਰਮੇਸ਼ਰ ਨੇ ਤਾਂਹੀਓ ਉਹਨਾਂ ਕੌਮਾਂ ਨੂੰ ਉੱਥੋਂ ਕੱਢ ਕੇ ਆਪਣੇ ਲੋਕ ਅਬਰਾਹਮ ਦੀ ਅੰਸ਼ ਨੂੰ, ਯਾਕੂਬ ਦੀ ਅੰਸ਼ ਨੂੰ ਉੱਥੇ ਵਧੀਆ ਧਰਤੀ ਦੇ ਉੱਥੇ ਉਹਨਾਂ ਨੂੰ ਲੈ ਕੇ ਗਿਆ। ਤੇ ਉਹ ਲੋਕ ਜਿਹੜੇ ਜਿੱਦਾਂ ਅਸੀਂ ਸੁਣਿਆ ਮਾੜਾ ਜੀਵਨ ਸੀ, ਮਾੜੇ ਕੰਮਾਂ ਕਰਨ ਵਾਲਾ, ਕੁਧਰਮ ਅਪਰਾਧ ਹਰ ਤਰ੍ਹਾਂ ਦਾ ਪਾਪ ਉੱਥੇ ਸੀਗਾ। ਤੇ ਪਰਮੇਸ਼ਰ ਨੇ ਇਸਰਾਇਲੀਆਂ ਨੂੰ ਉੱਥੇ ਵਸਾਇਆ ਤੇ ਉਹਨਾਂ ਲੋਕਾਂ ਨੂੰ ਉੱਥੋਂ ਕੱਢ ਦਿੱਤਾ, ਪਰ ਕੁਛ ਲੋਕ ਉੱਥੇ ਰਹਿ ਗਏ। ਉਹ ਕਨਾਨੀ ਔਰਤ ਉਹ ਔਰਤ ਸੀ, ਇਸਰਾਇਲੀ ਨਹੀਂ ਸੀ। ਹਾਂਜੀ, ਪੜ੍ਹੋ ਹੁਣ ਦੁਬਾਰਾ ਇਸ ਲਾਈਨ ਨੂੰ। ਹਾਂਜੀ, ਅਰ ਵੇਖੋ ਇੱਕ ਕਨਾਨੀ ਤੀਵੀ ਉਹਨਾਂ ਹੱਦਾਂ ਵਿੱਚੋਂ ਨਿਕਲ ਕੇ ਹਾਕਾ ਮਾਰਦੀ ਬੋਲੀ। ਉਹਨਾਂ ਹੱਦਾਂ ਦੇ ਵਿੱਚੋਂ ਨਿਕਲ ਕੇ ਕਨਾਨੀ ਔਰਤ
ਹਾਕਾ ਮਾਰਦੀ ਬੋਲੀ ਹਾਂਜੀ ਕਿ ਹੇ ਪ੍ਰਭੂ ਦਾਊਦ ਦੇ ਪੁੱਤਰ ਮੇਰੇ ਉੱਤੇ ਦਇਆ ਕਰੋ। ਹਾਂ ਪ੍ਰਭੂ ਨੂੰ ਕਿਹਾ ਹੇ ਪ੍ਰਭੂ ਦਾਊਦ ਦੇ ਪੁੱਤਰ ਮੇਰੇ ਉੱਤੇ ਦਇਆ ਕਰੋ। ਇਸਰਾਇਲੀ ਲੋਕ ਇੱਦਾਂ ਕਹਿੰਦੇ ਸੀ। ਜਦੋਂ ਪਿਛਲੇ ਟਾਈਮ 'ਚ ਆਪਾਂ ਸੁਣਿਆ ਬਈ ਅੰਨਾ ਜਿਹੜਾ ਸੀ ਸੜਕ ਦੇ ਕੰਢੇ ਉਹ ਵੀ ਇਹੀ ਕਹਿੰਦਾ ਸੀ ਹੇ ਦਾਊਦ ਦੇ ਪੁੱਤਰ ਮੇਰੇ 'ਤੇ ਦਇਆ ਕਰ, ਕਿਉਂਕਿ ਪ੍ਰਭੂ ਯਿਸੂ ਮਸੀਹ ਦਾਊਦ ਦੀ ਅੰਸ਼ ਵਿੱਚੋਂ ਸੀ, ਦਾਊਦ ਧਰਮੀ ਸੀ ਅਤੇ ਪ੍ਰਭੂ ਯਿਸੂ ਮਸੀਹ ਦਾਊਦ ਦੀ ਅੰਸ਼ ਵਿੱਚੋਂ ਸੀ। ਇਸ ਔਰਤ ਨੇ ਵੀ ਸੁਣਿਆ ਲੋਕਾਂ ਨੂੰ ਬਈ ਲੋਕੀ ਇਸਰਾਇਲੀ ਇੱਦਾਂ ਕਹਿੰਦੇ ਸੀ ਅਤੇ ਇਸ ਔਰਤ ਨੇ ਵੀ ਇੱਦਾਂ ਹੀ ਕਿਹਾ ਹੇ ਦਾਊਦ ਦੇ ਪੁੱਤਰ ਮੇਰੇ 'ਤੇ ਕੀ ਕਰ, ਹਾਕਾ ਮਾਰਦੀ ਬੋਲੀ। ਕਨਾਨੀ ਔਰਤ ਹਾਕਾ ਮਾਰਦੀ ਬੋਲੀ ਹਾਂਜੀ ਹਾਂਜੀ ਪੜ੍ਹ ਦਿਓ। ਮੇਰੀ ਧੀ ਦਾ ਬਦਰੂਹ ਦੇ ਸਾਏ ਨਾਲ ਬੁਰਾ ਹਾਲ ਹੈ। ਹਾਂ ਮੇਰੀ ਧੀ ਬਹੁਤ ਬਿਮਾਰ ਹੈ, ਬਦਰੂਹ ਦੇ ਕਰਕੇ ਬਹੁਤ ਬੁਰਾ ਹਾਲ ਹੈ ਉਹਦਾ ਹਾਂਜੀ। ਪਰ ਉਹਨੇ ਉਸ ਨੂੰ ਕੋਈ ਉੱਤਰ ਨਾ ਦਿੱਤਾ। ਪ੍ਰਭੂ ਨੇ ਉਹਨੂੰ ਕੋਈ ਉੱਤਰ ਨਹੀਂ ਦਿੱਤਾ, ਪ੍ਰਭੂ ਨੇ ਕੋਈ ਉੱਤਰ ਨਹੀਂ ਦਿੱਤਾ। ਅੱਗੇ ਪੜ੍ਹ ਦਿਓ ਹਾਂਜੀ। ਤਦ ਉਹਦੇ ਚੇਲਿਆਂ ਨੇ ਕੋਲ ਆਣ ਕੇ ਉਹਦੇ ਅੱਗੇ ਅਰਜ਼ ਕੀਤੀ। ਪ੍ਰਭੂ ਦੇ ਚੇਲੇ ਆਏ ਕੋਲ, ਪ੍ਰਭੂ ਨੇ ਉਸ ਔਰਤ ਨੂੰ ਕੋਈ ਉੱਤਰ ਨਹੀਂ ਦਿੱਤਾ। ਚੇਲੇ ਕੋਲ ਆਏ, ਚੇਲਿਆਂ ਨੇ ਵੀ ਪ੍ਰਭੂ ਯਿਸੂ ਮਸੀਹ ਅੱਗੇ ਬੇਨਤੀ ਕੀਤੀ ਉਸ ਔਰਤ ਬਾਰੇ ਹਾਂਜੀ। ਭਈ ਉਸਨੂੰ ਵਿਦਿਆ ਕਰ, ਕਿਉਂ ਜੋ ਉਹ ਸਾਡੇ ਮਗਰ ਡੰਡ ਪਾਉਂਦੀ ਹੈ। ਉਹਨੂੰ ਵਿਦਿਆ ਕਰ ਵੀ ਸਾਡੇ ਮਗਰ ਡੰਡ ਪਾਉਂਦੀ, ਬਹੁਤ ਰੌਲੀ ਪਾਉਂਦੀ, ਉਹ ਦੁਹਾਈ ਦਿੰਦੀ ਸੀ। ਚੇਲਿਆਂ ਨੇ ਵੀ ਸਿਫਾਰਸ਼ ਕੀਤੀ ਆ ਪ੍ਰਭੂ ਦੇ ਅੱਗੇ ਵੀ ਪ੍ਰਭੂ ਜੀ ਪਹਿਲਾਂ ਇਹਨੂੰ ਵਿਦਿਆ ਕਰੋ, ਤੁਸੀਂ ਇਹਦਾ ਮਸਲਾ ਸੁਣ ਕੇ ਇਹਦਾ ਹੱਲ ਕਰ ਦਿਓ। ਤੁਸੀਂ ਪੜ੍ਹ ਦਿਓ ਹਾਂਜੀ ਅੱਗੇ। ਉਹਨੇ ਅੱਗੋਂ ਆਖਿਆ, ਪ੍ਰਭੂ ਯਿਸੂ ਮਸੀਹ ਨੇ ਚੇਲਿਆਂ ਨੂੰ ਅੱਗੋਂ ਕਿਹਾ, ਮੈਂ ਇਸਰਾਇਲ ਦੇ ਪਰਿਵਾਰ ਦੀਆਂ ਗੁਆਚੀਆਂ ਹੋਈਆਂ ਭੇਡਾਂ ਦੇ ਬਿਨਾਂ ਹੋਰਨਾਂ ਕੋਲ ਨਹੀਂ ਕੱਲਿਆ ਗਿਆ। ਪ੍ਰਭੂ ਜੀ ਨੇ ਚੇਲਿਆਂ ਨੂੰ ਗੱਲ ਕਹੀ, ਇਸਰਾਇਲ ਦੇ ਪਰਿਵਾਰ ਦੀਆਂ ਗੁਆਚੀਆਂ ਹੋਈਆਂ ਭੇਡਾਂ ਦੇ ਬਿਨਾਂ ਹੋਰਨਾਂ ਦੇ ਕੋਲ ਕਿਸੇ ਕੋਲ ਕੱਲਿਆ ਨਹੀਂ ਗਿਆ, ਇਸਰਾਇਲੀਆਂ ਦੇ ਕੋਲ ਕੱਲਿਆ ਗਿਆ। ਉਹਨਾਂ ਨੂੰ ਆਸ਼ੀਸ਼ ਮਿਲੇ, ਉਹਨਾਂ ਦੇ ਕਿਰਪਾ ਹੋਵੇ। ਕਿਉਂ? ਕਿਉਂਕਿ ਇਸਰਾਇਲੀ ਅਬਰਾਹਮ ਦੀ ਅੰਸ਼ ਸੀ, ਯਾਕੂਬ ਦੀ ਅੰਸ਼ ਸੀ। ਯਾਕੂਬ ਦਾ ਨਾਂ ਪਰਮੇਸ਼ਰ ਨੇ ਇਸਰਾਇਲ ਰੱਖਿਆ ਅਤੇ ਇਸਰਾਇਲ ਦੇ ਜਿਹੜੇ ਬੱਚੇ ਸੀ ਉਹਨਾਂ ਨੂੰ ਇਸਰਾਇਲੀ ਕੌਮ ਕਿਹਾ ਗਿਆ, ਯਾਕੂਬ ਦੇ ਬੱਚਿਆਂ ਨੂੰ। ਬਈ ਇਸਰਾਇਲੀਆਂ ਤੋਂ ਬਿਨਾਂ ਹੋਰਨਾਂ ਦੇ ਕੋਲ ਘੱਲਿਆ ਨਹੀਂ ਗਿਆ। ਪਹਿਲਾਂ ਇਹ ਜਿਹੜੀ ਆਸ਼ਿਸ਼ ਹੈ ਇਹ ਇਸਰਾਇਲੀਆਂ ਲਈ ਸੀ, ਇਹ ਖਾਸ ਇਸਰਾਇਲੀ ਪਰਮੇਸ਼ਰ ਦੀ ਕੌਮ ਸੀ। ਪਰ ਵੈਸੇ ਜਦੋਂ ਅਸੀਂ ਵਚਨ 'ਚੋਂ ਪੜ੍ਹਦੇ ਹਾਂ ਤੇ ਪ੍ਰਭੂ ਨੇ ਕਿਹਾ ਪਰਮੇਸ਼ਰ ਨੇ ਜਗਤ ਨਾਲ ਅਜਿਹਾ ਪਿਆਰ ਕੀਤਾ ਜੋ ਉਹਨੇ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ, ਬੇ ਹਰੇਕ ਜਿਹੜਾ ਉੱਤੇ ਨਿਸ਼ਚਾ ਕਰੇ ਨਾਸ਼ ਨਾ ਹੋਵੇ ਬਲਕਿ ਸਦੀਪਕ ਜਿਉਣ ਪਾਵੇ। ਪ੍ਰਭੂ ਜੀ ਆਏ ਸਾਰੀ ਦੁਨੀਆਂ ਲਈ ਸੀ ਪਰ ਪਹਿਲ ਇਸਰਾਇਲੀਆਂ ਲਈ ਸੀ। ਹਾਲੇ ਲੋਹੀਆ, ਪਹਿਲ ਇਸਰਾਇਲੀਆਂ ਲਈ ਸੀ। ਪ੍ਰਭੂ ਨੇ ਚੇਲਿਆਂ ਨੂੰ ਵੀ ਕਿਹਾ, ਜਦੋਂ ਦੋ ਦੋ ਕਰਕੇ ਘੱਲਿਆ ਉਹਨਾਂ ਨੂੰ ਕਿਹਾ ਸਾਮਰੀਆਂ ਦੇ ਕਿਸੇ ਨਗਰ 'ਚ ਨਾ ਜਾਇਓ, ਪਰਾਈਆਂ ਕੌਮਾਂ 'ਚ ਨਾ ਜਾਇਓ, ਇਸਰਾਇਲ ਦੇ ਘਰਾਣੇ ਦੀਆਂ ਗੁਆਚੀਆਂ ਹੋਈਆਂ ਭਿੰਡਾਂ ਕੋਲ ਜਾਇਓ, ਇਸਰਾਇਲੀਆਂ ਕੋਲ। ਪਰ ਵਚਨ 'ਚ ਅਸੀਂ ਦੇਖਦੇ ਹਾਂ ਪ੍ਰਭੂ ਜੀ ਜਦੋਂ ਮਰੇ ਤੀਸਰੇ ਦਿਨ ਜੀਂਦੇ ਹੋਏ ਤੇ ਪ੍ਰਭੂ ਨੇ ਚੇਲਿਆਂ ਨੂੰ ਕਿਹਾ ਸਾਰੀਆਂ ਕੌਮਾਂ ਨੂੰ ਚੇਲੇ ਬਣਾਓ, ਸਾਰੀਆਂ ਕੌਮਾਂ ਨੂੰ। ਤੇ ਪ੍ਰਭੂ ਨੇ ਕਿਹਾ ਇੱਕ ਖੁਸ਼ਖਬਰੀ ਸਰਬੱਤ ਸ੍ਰਿਸ਼ਟ ਦੇ ਸਾਹਮਣੇ ਸੁਣਾਓ, ਜਿਹੜਾ ਨਿਸ਼ਚਾ ਕਰੇ ਬਪਤਿਸਮਾ ਲਵੇ ਉਹ ਬਚਾਇਆ ਜਾਊਗਾ। ਪਰ ਪਹਿਲ ਇਸਰਾਇਲੀਆਂ ਲਈ ਸੀ। ਇੱਥੇ ਪ੍ਰਭੂ ਨੇ ਕੋਈ ਉੱਤਰ ਨਹੀਂ ਦਿੱਤਾ, ਚੇਲਿਆਂ ਨੇ ਸਿਫਾਰਿਸ਼ ਕੀਤੀ ਆ ਤੇ ਚੇਲਿਆਂ ਨੂੰ ਵੀ ਪ੍ਰਭੂ ਨੇ ਇਹੀ ਗੱਲ ਕਹੀ ਵੀ ਇਸਰਾਇਲੀਆਂ ਦੇ ਕੋਲ ਘੱਲਿਆ ਗਿਆ, ਅਬਰਾਹਮ ਦੀ ਅੰਸ਼ ਕੋਲ, ਯਾਕੂਬ ਦੀ ਅੰਸ਼ ਕੋਲ, ਜਿਹੜੇ ਉਹਦੇ ਲੋਕ ਆ। ਕਿਉਂਕਿ ਅਬਰਾਹਮ ਉਸ ਸਮੇਂ ਇਸ ਧਰਤੀ 'ਤੇ ਇਕੱਲਾ ਹੀ ਪ੍ਰਭੂ ਨੂੰ ਜਾਣਨ ਵਾਲਾ ਸੀ, ਪਰ ਉਹ ਜਾਣ ਨਹੀਂ ਸਕਿਆ। ਪਰ ਪ੍ਰਭੂ ਨੇ ਹੀ ਉਹਦੇ 'ਤੇ ਆਪਣਾ ਭੇਦ ਪ੍ਰਗਟ ਕੀਤਾ ਸੀ, ਕਿਉਂਕਿ ਅਬਰਾਹਮ ਅਤੇ ਉਹਦੇ ਜਿਹੜੇ ਪਿਓ ਦਾਦੇ ਸੀ ਉਹ ਵੀ ਬੁੱਤਾਂ ਦੀ ਪੂਜਾ ਕਰਨ ਵਾਲੇ ਸੀ। ਪਰ ਅਬਰਾਹਮ ਨੂੰ ਪਰਮੇਸ਼ਰ ਨੇ ਦਰਸ਼ਨ ਦਿੱਤਾ ਸੀ, ਦਰਸ਼ਨ ਦੇ ਕੇ ਆਪਣਾ ਪ੍ਰਗਟ ਕੀਤਾ ਵੀ ਜਿਹੜੀ ਗੱਲ ਤੈਨੂੰ ਕਹਿੰਦਾ ਮਨ
ते मैं तेनू बरकत देंगा। अपना हम लभ नहीं सकिया पर परमेश्वर ने अपना आप उहदे ते प्रगट कीता सी। हुण ये लोग जिहड़े कनानी सत कौमां जिहड़ियां सी इह परमेश्वर नूं जानण वालियां नहीं सी। प्रभु ने चेलियां नूं इह गल कही इसराइलियां तों बिना होर किसे दे कोल कल्लिया नहीं गया। अगे पढ़दे हो, हाँ जी। पर ओ आई अते ओ दे अगे मथा टेक के बोली। प्रभु दे कोल आई औरत, ओ कनानी औरत आई ते मथा टेक के बोली, हाँ जी, प्रभु जी मेरी सहायता करो, प्रभु जी मेरी सहायता करो। ओ औरत जिने प्रभु दी शोभा सुनी, महिमा सुनी, शोभा सुन के प्रभु दे कोल आई आ। हालेलुया, हालेलुया, हालेलुया। हाँ जी पढ़ दियो, हाँ जी। ਤਾਂ ਉਹਨੇ ਉੱਤਰ ਦਿੱਤਾ, ਪ੍ਰਭੂ ਦੇ ਕੋਲ ਆਈ, ਮੱਥਾ ਟੇਕਿਆ ਤੇ ਪ੍ਰਭੂ ਜੀ ਮੇਰੀ ਸਹਾਇਤਾ ਕਰੋ। ਹਾਂਜੀ, ਤਾਂ ਉਹਨੇ ਉੱਤਰ ਦਿੱਤਾ, ਪ੍ਰਭੂ ਨੇ ਉੱਤਰ ਦਿੱਤਾ ਉਸ ਔਰਤ ਨੂੰ, ਹਾਂਜੀ, ਕਿ ਬਾਲਕਾਂ ਦੀ ਰੋਟੀ ਲੈ ਕੇ ਕਤੂਰਿਆਂ ਅੱਗੇ ਸੁੱਟਣੀ ਚੰਗੀ ਨਹੀਂ ਹੈ। ਹਾਂ, ਬਾਲਕਾਂ ਦੀ ਰੋਟੀ ਲੈ ਕੇ ਕਤੂਰਿਆਂ ਅੱਗੇ ਸੁੱਟਣੀ ਚੰਗੀ। ਇਸਰਾਇਲੀ ਲੋਕਾਂ ਨੂੰ ਬਾਲਕ ਆ, ਉਹ ਲੋਕ ਜਿਹੜੇ ਪਰਮੇਸ਼ਰ ਤੇ ਨਿਸ਼ਚਾ ਨਹੀਂ ਸੀ ਕਰਦੇ, ਜਿਹੜੇ ਬੁੱਤ ਪੂਜਕ ਸੀ, ਜਿਹੜੇ ਟੂਣੇ ਵਾਲੀਆਂ ਗੱਲਾਂ, ਚੇਲੇ ਸਿਆਣੀਆਂ ਵਾਲੀਆਂ ਗੱਲਾਂ, ਬੁੱਤਾਂ ਦੀ ਪੂਜਾ ਕਰਦੇ ਸੀ। ਪ੍ਰਭੂ ਨੇ ਕਿਹਾ ਬਾਲਕਾਂ ਦੀ ਰੋਟੀ ਲੈ ਕੇ ਕਤੂਰੇ ਅੱਗੇ ਸੁੱਟਣੀ ਚੰਗੀ। ਇਹ ਆਤਮਕ ਤੌਰ ਤੇ ਗੱਲ ਆ ਵੀ ਪਾਪ ਵਾਲਾ ਜੀਵਨ ਸੀ ਉਹਨਾਂ ਦਾ, ਬੁਰਾਈ ਵਾਲਾ, ਪਰਮੇਸ਼ਰ ਤੇ ਨਿਸ਼ਚਾ ਨਹੀਂ ਸੀ, ਉਹਦੀ ਮਹਿਮਾ ਨਹੀਂ ਸੀ, ਧੰਨਵਾਦ ਬਣਿਆਈ ਨਹੀਂ ਸੀ। ਬਾਲਕਾਂ ਦੀ ਰੋਟੀ ਲੈ ਕੇ ਕਤੂਰੇ ਅੱਗੇ ਸੁੱਟਣੀ ਚੰਗੀ। ਹਾਂਜੀ, ਅੱਗੇ ਪੜ੍ਹਦੇ ਹੋ। ਉਹ ਬੋਲੀ, ਉਹ ਔਰਤ ਬੋਲੀ, ਜਦੋਂ ਪ੍ਰਭੂ ਨੇ ਇਹ ਗੱਲ ਉਸ ਔਰਤ ਨੂੰ ਕਹੀ, ਹਾਂਜੀ, ਠੀਕ ਪ੍ਰਭੂ ਜੀ, ਠੀਕ ਪ੍ਰਭੂ ਜੀ। ਔਰਤ ਨੇ ਆਪਣੇ ਪਾਪ ਮੰਨ ਲਏ, ਉਹ ਕਹਿੰਦੀ ਪ੍ਰਭੂ ਜੀ ਠੀਕ ਆ, ਜਿੱਦਾਂ ਤੁਸੀਂ ਕਿਹਾ ਹੈਗੇ ਅਸੀਂ ਮਾੜੇ ਹੀ ਹਾਂ, ਹੈਗੇ ਅਸੀਂ ਪਾਪੀ ਹਾਂ, ਅਸੀਂ ਵੀ ਠੀਕ ਆ ਤੁਹਾਡੀ ਗੱਲ, ਬਾਲਕਾਂ ਦੀ ਰੋਟੀ ਲੈ ਕੇ ਕਤੂਰਿਆਂ ਅੱਗੇ ਸੁੱਟਣੀ ਚੰਗੀ ਨਹੀਂ, ਪ੍ਰਭੂ ਜੀ ਠੀਕ ਆ ਤੁਹਾਡੀ ਗੱਲ। ਅੱਗੇ ਪੜ੍ਹਦੇ ਹੋ, ਪਰ ਜਿਹੜੇ ਚੂਰੇ ਭੂਰੇ ਉਹਨਾਂ ਦੇ ਮਾਲਕਾਂ ਦੀ ਮੇਜ਼ ਦੇ ਉੱਤੋਂ ਡਿੱਗਦੇ ਹਨ, ਉਹ ਕਤੂਰੇ ਵੀ ਖਾਂਦੇ ਹਨ। ਹਾਂ, ਬੜੀ ਜ਼ਬਰਦਸਤ ਗੱਲ ਉਸ ਔਰਤ ਨੇ ਕਹਿਤੀ, ਉਹਨੂੰ ਮੌਕੇ ਸਿਰ ਗੱਲ ਆ ਗਈ। ਕਈ ਬੰਦਿਆਂ ਨੂੰ ਮੌਕੇ ਸਿਰ ਗੱਲ ਆ ਜਾਂਦੀ, ਕਈਆਂ ਨੂੰ ਨਹੀਂ ਆਉਂਦੀ, ਉਸ ਔਰਤ ਨੂੰ ਮੌਕੇ ਸਿਰ ਗੱਲ ਆਈ। ਉਹ ਕੀ ਕਹਿੰਦੀ, ਉਹ ਕਹਿੰਦੀ ਪ੍ਰਭੂ ਜੀ ਠੀਕ ਆ, ਵੀ ਜਿਹੜੇ ਚੂਰੇ ਭੂਰੇ ਮਾਲਕਾਂ ਦੀ ਮੇਜ਼ ਤੋਂ ਡਿੱਗਦੇ ਆ, ਉਹ ਕਤੂਰੇ ਵੀ ਤਾਂ ਖਾ ਹੀ ਲੈਂਦੇ। ਉਹ ਹਾਰੇ ਲੋਈਆ, ਕਤੂਰੇ ਵੀ ਕਤੂਰੇ ਸਮਝ ਕੇ ਹੀ ਸਾਡੇ 'ਤੇ ਕਿਰਪਾ ਕਰ ਦਿਓ, ਕਤੂਰੇ ਸਮਝ ਕੇ ਸਾਡੇ 'ਤੇ, ਵੀ ਪਾਪੀ ਸਮਝ ਕੇ ਹੀ ਸਾਡੇ 'ਤੇ ਕਿਰਪਾ ਕਰ ਦਿਓ। ਤੁਸੀਂ ਮਾਲਕ ਆ, ਸ੍ਰਿਸ਼ਟੀ ਦੀ ਰਚਨਾ ਕਰਨ ਵਾਲੇ ਆ, ਤੁਹਾਡੇ ਕੋਲ ਸਾਰਾ ਕੁਛ ਆ, ਮਾਲਕ ਸਮਝ ਕੇ, ਤੁਸੀਂ ਮਾਲਕ ਆ, ਅਸੀਂ ਕਤੂਰਿਆਂ ਦੇ ਸਮਾਨ ਹੈ, ਵੀ ਸਾਡਾ ਜੀਵਨ ਵਧੀਆ ਨਹੀਂ, ਪਾਪੀ ਜੀਵਨ ਆ, ਪਰ ਜਦੋਂ ਮਾਲਕ ਰੋਟੀ ਖਾਂਦੇ ਆ ਤੇ ਕਤੂਰਿਆਂ ਨੂੰ ਵੀ ਬੁਰਕੀ ਦੇ ਹੀ ਦਿੰਦੇ ਆ, ਵੀ ਉਹਦੇ ਹਿਸਾਬ ਨਾਲ ਹੀ ਸਾਡੇ ਤੇ ਕਿਰਪਾ ਕਰ। ਲਓ ਜੀ ਪੜ੍ਹ ਦਿਓ। ਉੱਤਰ ਦਿੱਤਾ, ਪ੍ਰਭੂ ਨੇ ਉਹਨੂੰ ਉੱਤਰ ਦਿੱਤਾ, ਹਾਂਜੀ, ਹੇ ਬੀਬੀ ਤੇਰੀ ਨਿਸ਼ਚਾ ਵੱਡੀ ਹੈ। ਤੇਰੀ ਨਿਸ਼ਚਾ ਕੀ ਆ? ਹੇ ਬੀਬੀ ਤੇਰੀ ਨਿਸ਼ਚਾ ਵੱਡੀ ਆ, ਹਾਂਜੀ, ਜਿਵੇਂ ਤੂੰ ਚਾਹੁੰਦੀ ਹੈ ਤੇਰੇ ਲਈ ਤਿਵੇਂ ਹੀ ਹੋਵੇ। ਹਾਂਜੀ, ਅਤੇ ਉਸਦੀ ਧੀ ਉਸੇ ਘੜੀ ਚੰਗੀ ਹੋ ਗਈ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਵੀ ਜਿੱਦਾਂ ਤੂੰ ਚਾਹੁੰਦੀ ਹੈ ਉਦਾਂ ਹੀ ਹੋ ਜਾਵੇ। ਹੇ ਬੀਬੀ ਤੇਰੀ ਨਿਸ਼ਚਾ ਕੀ ਆ? ਵੱਡੀ ਆ ਤੇਰੀ ਨਿਸ਼ਚਾ। ਤੂੰ ਹੁਣ ਇਹ ਅੱਜ ਇਸ ਹਿਸਾਬ ਨਾਲ ਆਈ ਆ ਵੀ ਕਿਰਪਾ ਲੈ ਕੇ ਜਾਣੀ ਆ, ਅੱਜ ਕਿਰਪਾ, ਅੱਜ ਤੂੰ ਇਹ ਹਿਸਾਬ ਬਣਾ ਲਿਆ ਆਪਣਾ ਵੀ ਅੱਜ ਖਾਲੀ ਨਹੀਂ ਜਾਣਾ, ਅੱਜ ਕਿਰਪਾ ਲੈ ਕੇ ਜਾਣੀ ਆ, ਅੱਜ ਵੱਡੀ ਨਿਸ਼ਚਾ ਕੇ ਲੈ ਕੇ ਆਈ ਆ। ਤਾਂ ਜਿਹੜਾ ਬੰਦਾ ਵੱਡੀ ਨਿਸ਼ਚਾ ਲੈ ਕੇ ਜਾਂਦਾ ਉਹ ਕਦੀ ਖਾਲੀ ਵਾਪਸ ਨਹੀਂ ਜਾਂਦਾ। ਸੁਣੋ ਹੁਣ ਗੱਲ, ਉਹਦਾ ਜੀਵਨ ਬੁਰਾ ਸੀ, ਪ੍ਰਭੂ ਦੇ ਕੋਲ ਜਦੋਂ ਨਾ ਉਹਨੇ ਦਹਾਈ ਦਿੱਤੀ, ਹਾਕਾਂ ਮਾਰੀਆਂ, ਪ੍ਰਭੂ ਨੇ ਕੋਈ ਉੱਤਰ ਨਹੀਂ ਦਿੱਤਾ। ਆਪਾਂ ਕਈ ਵਾਰੀ ਪ੍ਰੇਅਰ ਕਰਦੇ ਹਾਂ, ਆਪਾਂ ਨੂੰ ਉੱਤਰ ਨਹੀਂ ਮਿਲਦਾ, ਇੱਦਾਂ ਹੁੰਦੀ ਨਾ ਗੱਲ,
ਆਪਾਂ ਨੂੰ ਉੱਤਰ ਨਹੀਂ ਮਿਲਦਾ। ਆਪਾਂ ਪ੍ਰਭੂ ਦੇ ਦਾਸਾਂ ਨੂੰ ਵੀ ਕਹਿੰਦੇ ਸੰਤ ਜੀ ਪ੍ਰੇਅਰ ਕਰੋ ਆ ਮਸਲਾ ਹੱਲ ਹੋ ਜਾਵੇ। ਕਈ ਵਾਰੀ ਨਹੀਂ ਹੁੰਦਾ, ਹੁੰਦੀ ਨਾ ਗੱਲ, ਹੁੰਦੀ ਨਾ ਗੱਲ, ਮਸਲਾ ਹੱਲ। ਇੱਥੇ ਹੁਣ ਤੁਸੀਂ ਦੇਖੋ, ਰਸੂਲਾਂ ਨੇ ਚੇਲਿਆਂ ਨੇ ਕਿਹਾ ਪ੍ਰਭੂ ਜੀ ਕਰੋ ਕਿਰਪਾ, ਪ੍ਰਭੂ ਨੇ ਉਹਨਾਂ ਨੂੰ ਵੀ ਨਾ ਕਰਤੀ, ਪਹਿਲਾਂ ਉਹਨੂੰ ਵੀ ਨਾ ਕਰਤੀ, ਫਿਰ ਜਦੋਂ ਪ੍ਰਭੂ ਨੇ ਉਹਨੂੰ ਗੱਲ ਕਹੀ ਵੀ ਤੁਹਾਡਾ ਜੀਵਨ ਵਧੀਆ ਨਹੀਂ ਹੈਗਾ, ਪਰ ਪ੍ਰਭੂ ਜੀ ਜਦੋਂ ਉਹਨੇ ਗੱਲ ਕਹੀ ਤਾਂ ਉਹਨੇ ਉਸ ਔਰਤ ਨੇ ਉਸੇ ਘੜੀ ਕਿਹਾ ਵੀ ਕਤੂਰੇ ਵੀ ਤਾਂ ਮਾਲਕਾਂ ਦੀ ਮੇਜ਼ ਤੋਂ ਝੂਰੇ ਭੂਰੇ ਖਾ ਹੀ ਲੈਂਦੇ ਆ। ਉਹਨੇ ਆਪਣੇ ਆਪ ਨੂੰ ਨੀਵਿਆਂ ਕਰ ਲਿਆ, ਉਹਨੇ ਆਪਣੇ ਪਾਪ ਮੰਨ ਲਏ, ਪਾਪ ਮੰਨ ਲਏ, ਉਹਨੇ ਆਪਣੇ ਆਪ ਨੂੰ ਨੀਵਿਆਂ ਕਰ ਲਿਆ ਇਸ ਹਿਸਾਬ ਨਾਲ ਵੀ ਅੱਜ ਮੈਂ ਕਿਰਪਾ ਲੈ ਕੇ ਹੀ ਜਾਣੀ। ਕਈ ਵਾਰੀ ਆਪਾਂ ਪ੍ਰੇਅਰ ਕਰਦੇ ਨਹੀਂ ਉੱਤਰ ਮਿਲਦਾ, ਕਈ ਵਾਰੀ ਆਪਾਂ ਪ੍ਰਭੂ ਦੇ ਦਾਸਾਂ ਕੋਲੋਂ ਵੀ ਪ੍ਰੇਅਰ ਕਰਦੇ ਨਹੀਂ ਉੱਤਰ ਮਿਲਦਾ, ਪਰ ਉੱਥੇ ਖਾਸ ਪੁਆਇੰਟ ਕੀ ਹੁੰਦਾ ਆ ਵੀ ਬੰਦਾ ਆਪਣੇ ਆਪ ਨੂੰ ਨੀਵਿਆਂ ਕਰੇ, ਆਪਣੇ ਆਪ ਨੂੰ ਪ੍ਰਭੂ ਦੇ ਅਧੀਨ ਕਰ ਲਵੇ। ਮਾਤਰ ਕਹਿ ਸਕਦੇ ਹਾਂ ਵੀ ਬੰਦਾ ਪ੍ਰਭੂ ਨੂੰ ਮਨਾ ਲਵੇ ਕਿਸੇ ਤਰ੍ਹਾਂ। ਹਾਲੇ ਲੋਹੀਆ, ਬੰਦਾ ਪ੍ਰਭੂ ਨੂੰ ਮਨਾ ਲਵੇ। ਇਸ ਔਰਤ ਨੇ ਪ੍ਰਭੂ ਨੂੰ ਮਨਾ ਲਿਆ। ਕਈ ਵਾਰੀ ਕੁਛ ਭੁੱਲਾਂ ਗਲਤੀਆਂ ਕਰਕੇ ਪ੍ਰਭੂ ਦੀ ਨਾਰਾਜ਼ਗੀ ਹੁੰਦੀ ਬੰਦੇ 'ਤੇ, ਪ੍ਰਭੂ ਉੱਤਰ ਨਹੀਂ ਦਿੰਦਾ, ਪਰ ਉਸ ਔਰਤ ਨੇ ਜਦੋਂ ਪਹਿਲਾਂ ਦੁਹਾਈ ਦਿੱਤੀ ਪ੍ਰਭੂ ਨੇ ਉੱਤਰ ਨਹੀਂ ਦਿੱਤਾ, ਚੇਲਿਆਂ ਨੇ ਕਿਹਾ ਪ੍ਰਭੂ ਨੇ ਉੱਤਰ ਨਹੀਂ ਦਿੱਤਾ, ਪਰ ਹੁਣ ਜਦੋਂ ਉਹ ਪ੍ਰਭੂ ਦੇ ਚਰਨਾਂ 'ਚ ਆਈ ਆ, ਜਦੋਂ ਉਹਨੇ ਮਿਹਨਤ ਕੀਤੀ, ਤਰਲੇ ਕੀਤੇ ਆ, ਆਪਣੇ ਆਪ ਨੂੰ ਨੀਵਿਆਂ ਕੀਤਾ, ਉਹਨੇ ਮੰਨ ਲਿਆ ਵੀ ਪ੍ਰਭੂ ਸਾਡਾ ਜੀਵਨ ਪਾਪੀ ਆ, ਪਰ ਤੁਹਾਡੇ ਤੋਂ ਬਿਨਾਂ ਕੋਈ ਕਿਰਪਾ ਕਰਨ ਵਾਲਾ ਨਹੀਂ, ਤੁਹਾਡੇ ਤੋਂ ਬਿਨਾਂ ਕੋਈ ਆਸ਼ੀਸ਼ ਦੇਣ ਵਾਲਾ ਨਹੀਂ, ਤੁਹਾਡੇ ਤੋਂ ਬਿਨਾਂ ਕੋਈ ਛੁਟਕਾਰਾ ਦੇਣ ਵਾਲਾ ਨਹੀਂ ਆ। ਜਦੋਂ ਇਹ ਗੱਲਾਂ ਉਹਨੇ ਕੀਤੀਆਂ ਤੇ ਪ੍ਰਭੂ ਨੇ ਉਸੇ ਸਮੇਂ ਕਿਹਾ ਬੀਬੀ ਤੇਰੀ ਨਿਹਚਾ ਵੱਡੀ ਆ, ਜਿੱਦਾਂ ਤੂੰ ਚਾਹੁੰਦੀ ਆ ਤੇਰੇ ਲਈ ਉਦਾਂ ਹੀ ਹੋ ਜਾਏ, ਤੇ ਉਸੇ ਘੜੀ ਉਹਦੀ ਧੀ ਤੇ ਕਿਰਪਾ ਹੋ ਗਈ। ਇਸੇ ਕਰਕੇ ਹੁਣ ਇਹ ਕਹਿ ਸਕਦੇ ਹਾਂ ਵੀ ਆਪਾਂ ਕਈ ਵਾਰੀ ਪ੍ਰੇਅਰ ਕਰਦੇ ਉੱਤੇ ਨਹੀਂ ਮਿਲਦਾ, ਆਪਾਂ ਪ੍ਰਭੂ ਦੇ ਕੋਲੋਂ ਦਾਸਾਂ ਕੋਲੋਂ ਪ੍ਰੇਅਰ ਕਰਾਉਂਦੇ ਉੱਤੇ ਨਹੀਂ ਮਿਲਦਾ, ਪਰ ਉੱਥੇ ਸਾਨੂੰ ਪ੍ਰਭੂ ਦੇ ਅੱਗੇ ਦੁਹਾਈ ਦੇਣ ਦੀ ਲੋੜ ਆ। ਉਹ ਚਾਹੁੰਦਾ ਵੀ ਅਸੀਂ ਉਹਦੇ ਅੱਗੇ ਦੁਹਾਈ ਦੇਈਏ, ਪਰ ਆਪਾਂ ਕੀ ਕਰਦੇ, ਕਈ ਵਾਰੀ ਆਪਾਂ ਪ੍ਰੇਅਰ ਨਹੀਂ ਕਰਦੇ, ਆਪਾਂ ਪ੍ਰਾਰਥਨਾ ਨਹੀਂ ਕਰਦੇ, ਆਪਾਂ ਰੱਬ ਦੇ ਦਾਸਾਂ ਨੂੰ ਕਹਿ ਦਿੰਦੇ ਉਹ ਨਹੀਂ ਕਰ ਲਈ ਅਰਦਾਸਾਂ ਕਰੀ ਜਾਣੀਆਂ। ਰੱਬ ਦੇ ਦਾਸਾਂ ਨੇ ਅਰਦਾਸਾਂ ਕਰੀ ਜਾਣੀਆਂ, ਇਸ ਕੰਮ ਲਈ ਰੱਬ ਨੇ ਚੁਣਿਆ, ਪਰ ਪ੍ਰਭੂ ਚਾਹੁੰਦਾ ਆ ਵੀ ਤੁਹਾਡਾ ਆਪਣਾ ਜੀਵਨ ਜਿਹੜਾ ਪ੍ਰੇਅਰ ਵਾਲਾ ਹੋਣਾ ਚਾਹੀਦਾ। ਹਾਲੇਲੂਇਆ। ਇਸ ਬਚਨ ਦੇ ਵਿੱਚ ਕਈ ਗੱਲਾਂ ਆਪਾਂ ਸਿੱਖੀਆਂ। ਪ੍ਰਭੂ ਨੇ ਉੱਤਰ ਨਹੀਂ ਦਿੱਤਾ, ਚੇਲਿਆਂ ਨੇ ਕਿਹਾ, ਚੇਲਿਆਂ ਨੂੰ ਵੀ ਪ੍ਰਭੂ ਨੇ ਨਾ ਕਰਤੀ, ਪਰ ਔਰਤ ਖਾਸ ਗੱਲ, ਉਹ ਔਰਤ ਜਿਹੜੀ ਸੀ ਪ੍ਰਭੂ ਦੇ ਪਿੱਛੇ ਪੈ ਗਈ। ਉਹ ਤੁਸੀਂ ਦੇਖੋ ਵੀ ਜਦੋਂ ਉਹਨੇ ਹਾਕਾਂ ਮਾਰੀਆਂ, ਦੁਹਾਈ ਦਿੱਤੀ, ਪ੍ਰਭੂ ਨੇ ਉੱਤਰ ਹੀ ਨਹੀਂ ਦਿੱਤਾ। ਪਰ ਦੇਖਣ ਵਾਲੀ ਗੱਲ ਇਹ ਆ, ਚੇਲਿਆਂ ਨੇ ਜਦੋਂ ਪ੍ਰਭੂ ਨੂੰ ਕਿਹਾ, ਔਰਤ ਨੇ ਉਦੋਂ ਵੀ ਸੁਣਿਆ ਹੋਊਗਾ, ਨਾ ਕਰਤੀ। ਉਹ ਔਰਤ ਜਿਹੜੀ ਸੀ ਵਾਪਸ ਨਹੀਂ ਗਈ, ਉਹ ਔਰਤ ਵਾਪਸ ਨਹੀਂ ਗਈ। ਉਹ ਵੀ ਪ੍ਰਭੂ ਤਾਂ ਉੱਤਰ ਨਹੀਂ ਦਿੰਦੇ, ਚੱਲਦੇ ਆ, ਚਲੋ ਰਹਿਣ ਦਿਓ। ਇਹ ਵਿਚਾਰ ਕਰਨ ਵਾਲੀ ਆ ਗੱਲ, ਉਹ ਔਰਤ ਵਾਪਸ ਨਹੀਂ ਗਈ। ਉਹ ਆਪ ਹਾਕਾਂ ਮਾਰੀਆਂ, ਪ੍ਰਭੂ ਨੇ ਉੱਤਰ ਨਹੀਂ ਦਿੱਤਾ, ਚੇਲਿਆਂ ਨੇ ਸ਼ਿਫਾਰਿਸ਼ ਕੀਤੀ, ਉੱਤਰ ਨਹੀਂ ਮਿਲਿਆ, ਪਰ ਉਹ ਔਰਤ ਵਾਪਸ ਨਹੀਂ ਗਈ। ਹੋ ਸਕਦਾ ਵੀ ਆਪਾਂ ਹੁੰਦੇ ਤਾਂ ਸ਼ਾਇਦ ਵਾਪਸ ਹੀ ਆ ਜਾਂਦੇ ਆਪਾਂ। ਹਾਲੇ ਲੋਈਆ, ਹਾਲੇ ਲੋਈਆ, ਪਰ ਉਹ ਔਰਤ ਵਾਪਸ ਨਹੀਂ ਗਈ। ਉਹ ਔਰਤ ਨੇ ਫਿਰ ਪ੍ਰਭੂ ਦੇ ਆ ਕੇ ਅੱਗੇ ਦੁਹਾਈ ਦਿੱਤੀ, ਤਾਂ ਫਿਰ ਪ੍ਰਭੂ ਨੇ ਉਹਨੂੰ ਕਿਹਾ ਬੀਬੀ ਤੇਰੀ ਨਿਹਚਾ ਵੱਡੀ ਆ। ਇਸ ਕਰਕੇ ਸਾਨੂੰ ਪ੍ਰਭੂ ਦੇ ਕੋਲ ਵੱਡੀ ਨਿਹਚਾ ਕਰਕੇ ਪ੍ਰੇਅਰ ਕਰਨ ਦੀ ਲੋੜ ਆ ਸਾਨੂੰ, ਵੀ ਉਹਦੇ ਕੋਲੋਂ ਸਾਨੂੰ ਸਾਰਾ ਕੁਛ ਮਿਲਣਾ, ਉੱਥੇ ਇੱਥੋਂ ਹੀ ਮਿਲਣਾ ਸਾਨੂੰ ਸਾਰਾ ਕੁਛ। ਸਾਨੂੰ ਖੁਦ ਦੁਹਾਈ ਦੇਣ ਦੀ ਲੋੜ ਹੈ ਉਹਦੀ ਅੱਗੇ, ਜਿੱਦਾਂ ਉਹ ਹਾਕਾ ਮਾਰਦੀ ਸੀ, ਉਹ ਡੰਡ ਪਾਉਂਦੀ ਸੀ,
ਹੁਣ ਕਈ ਵਾਰੀ ਹੁੰਦਾ ਇੱਥੇ ਆਪਾਂ ਕਹਿੰਦੇ ਜ਼ੋਰ ਲਾ ਕੇ ਪ੍ਰੇਅਰ ਕਰੋ ਪਰ ਕਈ ਭਾਈ ਭੈਣ ਬੈਠੇ ਰਹਿੰਦੇ ਚੁੱਪ ਕਰਕੇ ਅੱਛਾ ਉਹਨਾਂ ਨੂੰ ਕਿੱਦਾਂ ਆਸ਼ੀਸ਼ ਮਿਲਦੀ ਦੇਖੋ ਤੁਸੀਂ ਚੁੱਪ ਕਰਕੇ ਬੈਠੇ ਰਹਿੰਦੇ ਆ ਅੱਛਾ ਫੇਰ ਕੀ ਹੁੰਦਾ ਆਹ ਉਲਝ ਗਿਆ ਆਹ ਉਲਝ ਗਿਆ ਆਹ ਹੋ ਗਿਆ ਆਹ ਹੋ ਗਿਆ ਆਹ ਹੋ ਗਿਆ ਫਿਰ ਹੁਣ ਆਸ਼ੀਸ਼ ਕੀ ਮਿਲਣੀ ਹੈ ਅੱਖਾਂ ਖੋਲ ਕੇ ਆਲੇ ਦੁਆਲੇ ਦੇਖੀ ਜਾਣਾ ਜਿਹੜੇ ਇੱਦਾਂ ਕਰਦੇ ਚੈੱਕ ਕਰੋ ਆਪਣੇ ਆਪ ਨੂੰ ਜਿਹੜੇ ਇੱਦਾਂ ਕਰਦੇ ਨਾ ਵੀ ਨਹੀਂ ਬੋਲਦੇ ਉਹ ਚੈੱਕ ਕਰੋ ਆਪਣੇ ਆਪ ਨੂੰ ਜਿਹੜੇ ਅੱਖਾਂ ਖੋਲ ਕੇ ਦੇਖਦੇ ਰਹਿੰਦੇ ਆਲੇ ਦੁਆਲਾ ਮਗਨ ਵਾਲੇ ਮਗਨ ਹੋ ਜਾਂਦੇ ਆ ਭਜਨ ਗਾਉਣ ਪ੍ਰੇਰ ਕਰਨ ਵਾਲੇ ਜਿਹੜੇ ਅੱਖਾਂ ਖੋਲ ਕੇ ਬੈਠੇ ਰਹਿੰਦੇ ਉਹ ਚੈੱਕ ਕਰੋ ਵੀ ਕਿੰਨੇ ਮਸਲੇ ਉਲਝੇ ਕੀ ਆਸ਼ੀਸ਼ ਮਿਲੀ ਪ੍ਰੇਰਾਂ ਵੀ ਕਰਾਉਂਦੇ ਆ ਪਰ ਨਹੀਂ ਬਣਦੀ ਗੱਲ ਕਿਉਂ ਕਿਉਂਕਿ ਪ੍ਰਭੂ ਚਾਹੁੰਦਾ ਆ ਵੀ ਅਸੀਂ ਉਹਦੇ ਵਿੱਚ ਮਗਨ ਹੋ ਜਾਈਏ ਹਾਲੇ ਲੋਈਆ ਹਾਲੇ ਲੋਈਆ ਉਹ ਆਦਤ ਪਾਉਣੀ ਚਾਹੁੰਦਾ ਪ੍ਰੇਰ ਦੀ ਪ੍ਰਾਰਥਨਾ ਕਰਨ ਦੀ ਆਦਤ ਪਾਉਣੀ ਚਾਹੁੰਦਾ ਉਹ ਤਾਂ ਜੇ ਰੱਬ ਦੇ ਦਾਸਾਂ ਨੇ ਅਰਦਾਸ ਕੀਤੀ ਹੱਲ ਹੋ ਗਿਆ ਮਸਲਾ ਅਰਦਾਸ ਕੀਤੀ ਹੱਲ ਹੋ ਗਿਆ ਫੇਰ ਥੋੜ੍ਹੀ ਆਪਾਂ ਪ੍ਰੇਰ ਕਰਨੀ ਆ ਵੀ ਕਰਾ ਲਵਾਂਗੇ ਜਾ ਕੇ ਪ੍ਰੇਰ ਜਦੋਂ ਸਤਸੰਗ ਸਮਾਪਤ ਹੋਊਗਾ ਇੱਦਾਂ ਹੀ ਆ ਨਾ ਗੱਲ ਹਾਲੇ ਲੋਈਆ ਹਾਲੇ ਲੋਈਆ ਇੱਥੇ ਦੇਖੋ ਗੱਲ ਚੇਲਿਆਂ ਨੇ ਸਿਫਾਰਸ਼ ਕੀਤੀ ਪ੍ਰਭੂ ਨੇ ਉੱਤਰ ਨਹੀਂ ਦਿੱਤਾ ਉੱਤਰ ਇਹ ਗੱਲ ਸਿੱਖਣ ਵਾਲੀ ਆ ਆਪਣੇ ਲਈ ਵੀ ਸਾਨੂੰ ਆਦਤ ਪਾਉਣੀ ਚਾਹੁੰਦਾ ਉਹ ਸਾਨੂੰ ਆਦਤ ਪਾਉਣੀ ਚਾਹੁੰਦਾ ਜਦੋਂ ਕਈ ਵਾਰੀ ਨਾ ਕਈ ਭਾਈ ਭੈਣ ਕਹਿੰਦੇ ਹੁੰਦੇ ਏਦਾਂ ਮੈਂ ਸੁਣਿਆ ਜਦੋਂ ਨਵੇਂ ਨਵੇਂ ਆਏ ਸੀ ਬੜੀ ਕਿਰਪਾ ਹੋਈ ਸੀ ਜਦੋਂ ਨਵੇਂ ਨਵੇਂ ਆਏ ਸੀ ਉਦੋਂ ਕੀ ਹੋਇਆ ਸੀ ਬੜੀ ਕਿਰਪਾ ਹੋਈ ਵੀ ਹੁਣ ਨਹੀਂ ਹੁੰਦੀ ਜਦੋਂ ਨਵੇਂ ਨਵੇਂ ਆਏ ਸੀ ਪ੍ਰਭੂ ਨੂੰ ਪਤਾ ਵੀ ਇਹਨਾਂ ਨੂੰ ਇੰਨਾ ਪ੍ਰੇਰ ਕਰਨੀ ਨਹੀਂ ਆਉਂਦੀ ਵੀ ਨਹੀਂ ਕੁਛ ਇਹਨਾਂ ਨੂੰ ਪਤਾ ਕਿਰਪਾ ਕਰ ਦਿਓ ਇਹਨਾਂ ਦਾ ਯਕੀਨ ਬਣ ਜਾਵੇ ਤੇ ਹੁਣ ਬਚਨ ਵੀ ਸੁਣੀ ਜਾਂਦੇ ਆ ਪੜ੍ਹੀ ਜਾਂਦੇ ਆ ਪਰ ਕਹਿਣਾ ਨਹੀਂ ਮੰਨਦੇ ਸੰਗਤ ਨਹੀਂ ਕਹਿਣਾ ਨਹੀਂ ਮੰਨਦੇ ਪ੍ਰੇਰ ਨਹੀਂ ਕਰਦੇ ਵੀ ਹੁਣ ਮਿਹਨਤ ਜਿਹੜੀ ਆ ਕਰਨੀ ਪੈਣੀ ਆ ਹੁਣ ਮਿਹਨਤ ਕਰਨੀ ਪੈਣੀ ਹਾਲੇ ਲੋਈਆ ਹੁਣ ਪਹਿਲਾਂ ਵਾਲਾ ਹਿਸਾਬ ਨਹੀਂ ਹੋਣਾ ਵੀ ਨਵੇਂ ਨਵੇਂ ਅਸੀਂ ਬਹੁਤ ਕਿਰਪਾ ਹੋਵੇ ਹੁਣ ਉੱਦਾਂ ਹੀ ਕੁਛ ਨਹੀਂ ਮਿਲਣਾ ਹੁਣ ਮਿਹਨਤ ਕਰਨੀ ਪੈਣੀ ਆ ਸੁਣੋ ਜਿਹੜੇ ਘਰ ਦੇ ਹੁੰਦੇ ਨਿਆਣੇ ਨੂੰ ਨਿਆਣੇ ਨੂੰ ਤਾਂ ਰੋਟੀ ਪਾਣੀ ਖਿਲਾਈ ਜਾਂਦੇ ਤਾਂ ਵੱਡਿਆਂ ਨੂੰ ਥੋੜ੍ਹੀ ਉੱਤੇ ਖਿਲਾਉਂਦੇ ਉਹ ਹੈਗੀ ਗੱਲ ਵੱਡਿਆਂ ਨੂੰ ਥੋੜ੍ਹੀ ਖਿਲਾਉਂਦੇ ਆ ਨਿਆਣੇ ਨੂੰ ਤਾਂ ਖਿਲਾਈ ਜਾਂਦੇ ਜਦੋਂ ਵੱਡੇ ਹੋ ਜਾਂਦੇ ਫਿਰ ਕੀ ਕਹਿੰਦੇ ਆ ਹੁਣ ਕੀ ਕਰੋ ਤੁਸੀਂ ਵੀ ਕੰਮ ਕਰੋ ਹੁਣ ਤੁਸੀਂ ਵੀ ਨਿਆਣੇ ਨੂੰ ਤਾਂ ਖਿਲਾ ਦਿੱਤਾ ਜਦੋਂ ਵੱਡੇ ਹੋ ਗਏ ਫਿਰ ਹੁਣ ਤੁਸੀਂ ਵੀ ਕੰਮ ਕਰੋ ਹੁਣ ਇਹ ਉਹੀ ਚੀਜ਼ ਆ ਇਹ ਉਹੀ ਗੱਲ ਆ ਇਹ ਵੀ ਇੰਨੇ ਸਾਲ ਹੋ ਗਏ ਆਪਾਂ ਨੂੰ ਪਰ ਪ੍ਰੇਰ ਕਰਨ ਪ੍ਰੇਰ ਵਾਲਾ ਜੀਵਨ ਨਹੀਂ ਬਣਾਇਆ ਤੇ ਫਿਰ ਕੰਮ ਉੱਥੇ ਹੀ ਰਹਿੰਦਾ ਆ ਕੰਮ ਉੱਥੇ ਹੀ ਰਹਿੰਦਾ ਆਦਤ ਪਾਉਣੀ ਚਾਹੁੰਦਾ ਪ੍ਰਭੂ ਪ੍ਰੇਰ ਕਰਨ ਦੀ ਪ੍ਰੇਰ ਕਰਨ ਦੀ ਆਦਤ ਪਾਉਣੀ ਚਾਹੁੰਦਾ ਵੀ ਪ੍ਰੇਰ ਕਰੋ ਤੁਸੀਂ ਮਸਲਾ ਨਾ ਵੀ ਕੋਈ ਉਲਝਿਆ ਹੋਵੇ ਤੇ ਪਵਿੱਤਰ ਆਤਮਾ ਦੇ ਮਸਾਂ ਦੀ ਸਾਨੂੰ ਲੋੜ ਆ ਉਹਦਾ ਮਸਾ ਪਾਵਾਂਗੇ ਪਵਿੱਤਰ ਆਤਮਾ ਪਾ ਕੇ ਅਸੀਂ ਉਹਦੇ ਰਾਹ ਤੇ ਚੱਲ ਸਕਦੇ ਉਹਨੇ ਨਿਸ਼ਚਾ ਚ ਤਗੜਾ ਕਰਨਾ ਉਹਨੇ ਸਾਨੂੰ ਆਪਣੇ ਰਾਹ ਤੇ ਚਲਾਉਣਾ ਪਵਿੱਤਰ ਆਤਮਾ ਦੇ ਦੁਆਰਾ ਉਹਨੇ ਸਾਨੂੰ ਰਾਹ ਤੇ ਚਲਾਉਣਾ ਉਹਨੇ ਸਿੱਧ ਸੰਪੂਰਨ ਕਰਨਾ ਵਚਨ ਦੇ ਦੁਆਰਾ ਪਵਿੱਤਰ ਆਤਮਾ ਦੇ ਮਸਾਂ ਦੀ ਬੜੀ ਆਪਾਂ ਨੂੰ ਲੋੜ ਹੈ ਬਾਕੀ ਸਾਰਾ ਕੁਝ ਠੀਕ ਠਾਕ ਵੀ ਹੋਵੇ ਭਾਵੇਂ ਸਾਰਾ ਕੁਝ ਠੀਕ ਠਾਕ ਫਿਰ ਵੀ ਸਾਨੂੰ ਉਹਦੇ ਵਿੱਚ ਬਣੇ ਰਹਿਣ ਲਈ ਪ੍ਰਾਰਥਨਾ ਦੀ ਬਹੁਤ ਜ਼ਿਆਦਾ ਲੋੜ ਆ ਪ੍ਰਭੂ ਨੇ ਚੇਲਿਆਂ ਨੂੰ ਕਿਹਾ ਪ੍ਰਾਰਥਨਾ ਕਰੋ ਜਾਗੋ ਤੇ ਪ੍ਰਾਰਥਨਾ ਕਰੋ ਤਾਂ ਜੋ ਤੁਸੀਂ ਪਰਤਾਵੇ ਵਿੱਚ ਨਾ ਪਾਓ ਵੀ ਪ੍ਰਾਰਥਨਾ ਕਰੇ ਰਹੋਗੇ ਤਾਂ ਬੁਰਾਈਆਂ ਤੋਂ ਬਚੇ ਰਹੋਗੇ ਤੁਸੀਂ ਉਹਦੇ ਰਾਹ ਤੇ ਚੱਲਦੇ ਰਹੋਗੇ ਖੜੇ ਰਹੋਗੇ ਤੁਸੀਂ ਹਾਲੇ ਲੋਈਆ ਹਾਲੇ ਲੋਈਆ ਇਸ ਕਰਕੇ ਜਿੰਨੇ ਮਹਾਨ ਪ੍ਰੇਮੀ ਆ ਰੱਬ ਦੇ ਦਾਨੀਅਲ ਹੋਣੀ ਜਿਨ੍ਹਾਂ ਦੇ ਜੀਵਨਾਂ 'ਚ ਅਸੀਂ ਦੇਖਦੇ ਹਾਂ ਪਤਰਸ ਰਸੂਲਾਂ ਦੀ ਗੱਲ ਅਸੀਂ ਪੜ੍ਹਦੇ ਹਾਂ ਦਾਊਦ ਹੋਣਾ ਦੀ ਗੱਲ ਪੜ੍ਹਦੇ ਹਾਂ ਅਸੀਂ ਉਹ ਸਾਰਿਆਂ ਦਾ ਬੜਾ ਜੀਵਨ ਸੀ ਬੜਾ ਜੀਵਨ ਪ੍ਰਾਰਥਨਾ ਵਾਲਾ ਸੀ ਬੜਾ ਵਚਨ ਪੜ੍ਹਦੇ ਸੀ ਸੰਗਤ ਕਰਨ ਵਾਲਾ ਸੀ ਬੜੀ ਪ੍ਰੇਰ ਕਰਦੇ ਸੀ ਅਤੇ ਪਰਮੇਸ਼ਰ ਨੇ ਵੱਡੇ ਵੱਡੇ ਕੰਮ ਉਹਨਾਂ ਜੀਵਨਾਂ 'ਚ ਕੀਤੇ
सारिया गवाहियां बाइबल दे विच असीं पढ़ते हैं। इस करके ना जे प्रार्थना आप नहीं करते आपां नूं सफलता नहीं मिलनी, कामयाबी आपां नूं मिलनी नहीं। पुत्र आत्मा जिन्ना जिन्ना असीं मगन हो के प्रेयर करांगे उन्ना उहदा आत्मा साडे जीवन च आ के ते सानू प्रभु वर्गा बनाऊगा, उहदा सुभाअ साडे जीवन च आऊगा ते उहदे नाल पवित्र आत्मा दे द्वारा ही साडे सारे मसले हल होणे आ। पवित्र आत्मा द्वारा चंगियाई मिलनी आ, पवित्र आत्मा ने साडे नाल गल्लां करनियां, पवित्र आत्मा ने प्रभु दे दर्शन कराउणे आ, पवित्र आत्मा दे द्वारा असीं सिद्ध ते संपूर्ण बनना आ। इस करके इत्थे असीं वचन चों पढ़िया वे उह जदों आप प्रभु दे चरणां च आई दुहाई दित्ती उहने प्रभु ने नाराजगी प्रगट कीती, इह नाराजगी हुंदी आ प्रभु ने उत्तर नहीं दित्ता। चेलियां नूं भी कहा बे इसराइलियां लोकां लई मैं घल्लिया गया आ, पर उस औरत नूं भी कहता बालकां दी रोटी लै के कतूरियां अगे सुटनी चंगी नहीं। पर उस औरत ने इदां दी गल्लबात प्रभु दे अगे कीती बे प्रभु नूं उत्थे उहदे ते किरपा करनी पैणी। ਉਹ ਪ੍ਰਾਰਥਨਾ ਹੀ ਕਹਿ ਸਕਦੇ ਹਾਂ, ਉਸ ਗੱਲ ਨੂੰ ਵੀ ਅਸੀਂ ਪ੍ਰੇਰ ਹੀ ਕਹਿ ਸਕਦੇ ਹਾਂ ਵੀ ਪ੍ਰਭੂ ਜੀ ਵੀ ਜਿਹੜੇ ਮਾਲਕ ਆ ਉਹ ਕਤੂਰਿਆਂ ਨੂੰ ਚੂਰਾ ਭੂਰਾ ਦੇ ਹੀ ਦਿੰਦੇ ਆ ਅਤੇ ਉਸ ਹਿਸਾਬ ਨਾਲ ਸਾਨੂੰ ਚੂਰਾ ਭੂਰਾ ਹੀ ਦੇ ਦਿਓ ਸਾਨੂੰ। ਅਤੇ ਪ੍ਰਭੂ ਨੇ ਕਿਹਾ ਬੀਬੀ ਤੇਰੀ ਨਿਸ਼ਚਾ ਵੱਡੀ ਆ, ਜਿੱਦਾਂ ਤੂੰ ਚਾਹੁੰਦੀ ਆ ਉੱਦਾਂ ਹੀ ਹੋ ਜਾਵੇ ਤੇਰੇ ਲਈ। ਇਸ ਕਰਕੇ ਇਹ ਜਿਹੜੀਆਂ ਉਦਾਹਰਨਾਂ ਆ ਇਹ ਸਾਡੇ ਲਈ ਲਿਖੀਆਂ ਗਈਆਂ। ਇਹ ਪ੍ਰੇਅਰ ਕਰਾਓ ਰੱਬ ਦੇ ਦਾਸਾਂ ਕੋਲੋਂ, ਇਹ ਨਹੀਂ ਗੱਲ ਵੀ ਤੁਸੀਂ ਪ੍ਰੇਅਰ ਨਹੀਂ ਕਰਾਉਣੀ, ਪਰ ਉਸ ਗੱਲ 'ਤੇ ਜੁੜੇ ਨਾ ਰਹੋ, ਉਸ ਗੱਲ 'ਤੇ ਹੀ ਨਾ ਰਹੋ ਵੀ ਉਹਨਾਂ ਕੋਲੋਂ ਪ੍ਰੇਅਰ ਕਰਨੀ ਆ ਫਿਰ ਮਸਲਾ ਹੱਲ ਹੋਣਾ, ਵੀ ਆਪ ਵੀ ਪ੍ਰੇਅਰ ਕਰੋ, ਤੁਸੀਂ ਆਪ ਵੀ ਪ੍ਰੇਅਰ ਕਰੋ, ਆਪ ਵੀ ਮਸਾਂ ਨਾ ਭਰੋ। ਆਪ ਪ੍ਰੇਅਰ ਕਰੋਗੇ ਮਸਾਂ ਨਾ ਭਰੋਗੇ ਤੁਸੀਂ, ਪੁੱਤਰ ਆਤਮਾ ਨਾਲ ਮਸਾਂ ਤੁਹਾਡੇ ਜੀਵਨ 'ਚ ਆਊਗਾ, ਬਿਮਾਰੀਆਂ ਰੋਗ ਤੁਹਾਡੇ ਝੱਟ ਦੂਰ ਹੋਣਗੇ। ਇਸ ਕਰਕੇ ਦਿਲ ਖੋਲ੍ਹ ਕੇ ਪ੍ਰੇਅਰ ਕਰੋ ਜਿੰਨੀ ਹੁੰਦੀ ਆ। ਹੁਣ ਤੁਸੀਂ ਦੇਖੋ ਪ੍ਰਭੂ ਦੇ ਕੋਲ ਮਸਲਾ ਲੈ ਕੇ ਆਈ, ਹਾਕਾ ਮਾਰਦੀ ਬੋਲੀ ਇੱਕ ਪੁਆਇੰਟ, ਚੇਲੇ ਕੀ ਕਹਿੰਦੇ ਪ੍ਰਭੂ ਜੀ ਇਹ ਡੰਡ ਪਾਉਂਦੀ ਆ, ਦੇਖ ਲਓ ਕਿੱਦਾਂ ਪਾਉਂਦੀ ਹੋਊਗੀ ਰੋਲੀ ਉਹ। ਤੇ ਜਿਹੜੇ ਹੁਣ ਇੱਦਾਂ ਚੁੱਪ ਕਰਕੇ ਬੈਠੇ ਰਹਿੰਦੇ ਬੋਲਦੇ ਨਹੀਂ ਤਾਂ ਉਹ ਕੀ ਲੈਣਗੇ ਉਹ ਦੱਸੋ। ਅੱਛਾ ਨਿਸ਼ਚਾ ਵੀ ਵੱਡੀ ਸੀ ਤੇ ਡੰਡ ਵੀ ਪਾਉਂਦੀ ਸੀ, ਨਿਸ਼ਚਾ ਵੀ ਵੱਡੀ ਤੇ ਡੰਡ ਵੀ ਪਾਉਂਦੀ ਵੀ ਕਿਰਪਾ ਲੈ ਕੇ ਹੀ ਜਾਣਾ, ਕਿਰਪਾ ਲੈ ਕੇ ਜਾਣਾ। ਇੱਦਾਂ ਆਪਾਂ ਕਿਹਾ ਕਦੀ ਅੱਜ ਰੱਬ ਦੇ ਘਰ ਜਾਣਾ ਕਿਰਪਾ ਲੈ ਕੇ ਜਾਣਾ ਤੇ ਉਹ ਦਿਖਾਈ ਅੱਜ ਇੱਦਾਂ ਆਪਾਂ ਸੋਚਦੇ, ਸੋਚ ਕੇ ਇੱਦਾਂ ਦਿਖਾਈ ਦਿੰਦੇ ਆਪਾਂ ਤਾਂ ਜਿਹੜੇ ਦਿੰਦੇ ਉਹ ਲੈ ਜਾਂਦੇ ਉਹ, ਕਿਉਂਕਿ ਪ੍ਰਭੂ ਤਾਂ ਸੱਚਾ ਹੀ ਆ, ਵਚਨ ਸੱਚਾ ਆ। ਜਿਹੜੇ ਦੁਹਾਈ ਦਿੰਦੇ ਦਿਲ ਖੋਲਦੇ ਆ ਉਹ ਮਸਾਂ ਨਾਲ ਭਰਦੇ ਕਿਰਪਾ ਲੈ ਜਾਂਦੇ ਆ। ਇਸ ਕਰਕੇ ਨਾ ਆਦਤ ਬਣਾ ਲਓ ਇੱਦਾਂ ਦੀ ਆਦਤ ਬਣਾਓ, ਕਿਸੇ ਵੱਲ ਧਿਆਨ ਦੇਣ ਦੀ ਲੋੜ ਨਹੀਂ, ਕਿਸੇ ਵੱਲ ਦੇਖਣ ਦੀ ਲੋੜ ਨਹੀਂ। ਉਹ ਔਰਤ ਜਿਹੜੀ ਸੀ ਤੁਸੀਂ ਦੇਖੋ, ਕਿਤੇ ਉਸ ਔਰਤ ਨੇ ਬਾਣੀ ਥੋੜ੍ਹੀ ਸੁਣੀ ਹੋਣੀ ਆ, ਕਿੱਥੇ ਸੁਣੀ ਹੋਣੀ, ਆਪਾਂ ਤਾਂ ਸੁਣਦੇ ਰਹਿੰਦੇ ਹਰ ਹਫ਼ਤੇ ਬਾਣੀ, ਉੱਦਾਂ ਵੀ ਅੱਜ ਕੱਲ੍ਹ ਉਹ ਮੋਬਾਈਲਾਂ ਦੇ ਵਿੱਚ ਸੁਣਦੇ ਹੀ ਰਹਿੰਦੇ ਲਗਾਤਾਰ, ਇੱਦਾਂ ਹੀ ਹੁੰਦੀ ਨਾ ਗੱਲ। ਪਰ ਉਸ ਔਰਤ ਨੇ ਕਿੱਥੇ ਸੁਣੀ ਹੋਣੀ ਬਾਣੀ, ਲੋਕਾਂ ਕੋਲ ਥੋੜ੍ਹਾ ਪਤਾ ਸੁਣਿਆ ਹੋਊਗਾ, ਲੋਕਾਂ ਕੋਲ ਸੁਣਿਆ ਹੋਊ ਥੋੜ੍ਹਾ ਪਤਾ ਵੀ ਇੱਦਾਂ ਪ੍ਰਭੂ ਜੀ ਕਿਰਪਾ ਕਰਦੇ ਆ। ਅਤੇ ਉਹ ਮਸਲਾ ਲੈ ਕੇ ਚਲ ਗਈ ਅਤੇ ਲੈ ਹਾਕਾਂ ਮਾਰੀਆਂ ਅਤੇ ਦੁਹਾਈ ਦਿੱਤੀ ਤਾਂ ਡੰਡ ਪਾਈ ਅਤੇ ਲੈ ਉਦੋਂ ਹੀ ਕਿਰਪਾ ਲੈ ਗਈ ਉਹ। ਪ੍ਰਭੂ ਜੀ ਕਹਿੰਦੇ ਜਿੱਥੇ ਦੋ ਜਾਂ ਤਿੰਨ ਮੇਰੇ ਨਾਂ 'ਤੇ ਇਕੱਠੇ ਹੋਣ ਉੱਥੇ ਮੈਂ ਉਹਨਾਂ ਦੇ ਵਿਚਕਾਰ ਹੈ। ਉਹ ਸਰੀਰਕ ਤੌਰ 'ਤੇ ਪ੍ਰਭੂ ਜੀ ਸੀਗੇ ਪਰ ਅੱਜ ਆਤਮਾ ਦੇ ਤੌਰ 'ਤੇ ਪ੍ਰਭੂ ਜੀ ਸਾਡੇ ਨਾਲ ਸਾਡੇ ਵਿਚਕਾਰ ਹੈ। ਅਤੇ ਅੱਜ ਜਦੋਂ ਸੇਮ ਉਹਦੇ ਹਿਸਾਬ ਨਾਲ ਜਦੋਂ ਉਸੇ ਤਰ੍ਹਾਂ ਸੇਮ ਆਪਾਂ ਅਰਦਾਸ ਕਰਾਂਗੇ ਤਾਂ ਤੁਸੀਂ ਉਸੇ ਸਮੇਂ ਰੱਬ ਦੀ ਕਿਰਪਾ ਨੂੰ ਦੇਖੋਗੇ। ਮਸਾਂ ਦੀ ਗੱਲ ਆ, ਉਸੇ ਸਮੇਂ ਤੁਸੀਂ ਆਪਣੇ ਆਪ ਨੂੰ ਭਰਿਆ ਹੋਇਆ ਮਹਿਸੂਸ ਕਰੋਗੇ। ਕੋਈ ਵੀ ਗੱਲ ਆ, ਕੋਈ ਵੀ ਗੱਲ ਆ, ਚੰਗਿਆਈ ਦੀ ਗੱਲ ਹੀ ਨਹੀਂ ਕੱਲੀ, ਹਾਲੇ ਲੋਹੀਆ ਹਾਲੇ ਲੋਹੀਆ, ਕੱਲੀ ਚੰਗਿਆਈ ਦੀ ਗੱਲ ਨਹੀਂ, ਹਰ ਕੰਮ ਦੀ ਗੱਲ ਆ, ਹਰ ਮਸਲੇ ਦੀ ਗੱਲ ਆ।
वो औरत जिहड़ी प्रभु नूं नहीं सी मानदी, जिन्हें वचन नहीं सी सुनिया, वो औरत प्रभु दे कोल किरपा लै गई। तो जिहड़े वचन सुनदे आ बाइबल पढ़दे उह नहीं लै सकदे। विचार करो, करो विचार, बई वो नहीं किरपा लै सकदे, वह भी लै सकदे, पर उदां दी विधि आ, विधि आ, दुहाई देनी उहदे अगे, पर आपां बणाउंदे नहीं उदां दी हालत। आपां तो जिहड़े बना लैंदे आ वह किरपा लै लैंदे हो। इस करके बना लो इदां दी हालत अपनी, बना लो वधिया हो, सारा कुछ वधिया हो, पहला नालों बहुत आशीषाली गल शुरू हो जाओ। वड्डी लेखजा रखनी है जिदा इन्हें रखी, भाई जिहड़ी अरदास आपां उहदे अगे करने करनी आ उहने सुननी आ, अरदास उहने सुन के किरपा करनी आ, इहदे विच कोई शक। अरदास वड्डी लेखजा ना करनी आ, जे पुत्र आत्मा ने अरदास करदे आ उहने आशीष देनी आ, जिहड़ी भी प्रेयर करदे आ उहने सानू आशीष देनी आ, उहने परिवार लई घराने लई जियां लई प्रेयर करदे आ उहने मसले हल करने आ, वड्डी निश्चा करके प्रार्थना करनी आ।